मेरी गल सुनो जी, शगन कित्थे आ? पहला चाह पी लैंदी। ओ किते नहीं, ओ डॉगी नूं लैके गई है बाहर, कहंदी मैं खेडन चली आ, आई नहीं अज तक। ले दस, हुण तां पैसे लै के आयो, पहली बार लै गई है? ओहो, आ सामणे वाले दे घरे तां नहीं लै गई किते? ओ आए तां मैं देख्या नहीं, कहंदी मैं आ गईआं दोस्तां नूं दिखा के आउणी आ। ले दोस्तां नूं दिखा के आउणी आ? इहनां दी कुड़ी नाल ना बाली मलाजा पा रख्या है, रहण सहण दी तां ना मां प्यो नूं अकल है ना इहनां दी कुड़ी नूं अकल है, आपणे ना डॉगी नूं विकटाणुआं नाल भर देणगे। ओए तां तेरी गल जमा ठीक है, कोई नहीं आ जांदे इहनूं घरे, फिर मैं आपे समझा दूंगा अज, नाले डॉगी नूं ना बाहर नहीं जाण देना, 15,000 रुपया लग्गिआ पूरा उहते। ताही मैं कहनी हाँ उएं है जी, अपनी कुड़ी खुश तो पूरा होगी, उन्होंने ऐसी भी पता नहीं डैडी की गिफ्ट लेके आऊगा दिवाली ते। वो सारा दिन फोन च देखदी रहिंदी सी डॉगी डॉगी डॉगी, मैं कहा चल कोई नहीं अज लिया दी दिंदे आ। हाँ नाले मैं कहिंदी सी भला मिठाइयां सारियां ले आए तुसीं? मिठाइयां कोई तां लिया आ, बर्फियां बुर्फियां जीआं, ते जे कोई होर चाहिए मैनूं दस दे। मैं तां कहिंदी सी जदों मैं अथने दीवे लाउण जाऊंगी ना पिंड दे विच, ਤਾਂ ਮਿਠਾਈਆਂ ਵੀ ਵਿੱਚ ਥਾਲ 'ਚ ਧਰ ਕੇ ਲਿਜਾਂਦੇ ਹੁੰਦੇ ਨੇ, ਬਸ ਮੇਰੀਆਂ ਮਿਠਾਈਆਂ ਦੀ ਗਿਣਤੀ ਨਾ ਸਭ ਨੂੰ ਵੱਧ ਹੋਣੀ ਚਾਹੀਦੀ ਆ, ਹਰੇਕ ਪ੍ਰਕਾਰ ਦੀ ਮਿਠਾਈ ਹੋਵੇ ਥਾਲੀ 'ਚ। ਉਹ ਤੂੰ ਤੁਰ ਕੇ ਥੋੜ੍ਹੀ ਜਾਏਂਗੀ, ਗੱਡੀ 'ਤੇ ਚੱਲਾਂਗੇ ਆਪਾਂ, ਮੈਂ ਲੈ ਕੇ ਚੱਲੂ ਤੈਨੂੰ ਗੁਰੂ ਘਰ। ਓਹੋ, ਜਾਵਾਂਗੇ ਤਾਂ ਗੱਡੀ 'ਚ, ਜਦੋਂ ਦੀਵੇ ਲਾਊਂਗੀ ਨਾ ਉੱਥੇ ਇੰਨੀ ਭੀੜ ਹੋਊਗੀ ਬੁੜੀਆਂ ਦੀ। ਹਾਂ, ਬੁੜੀਆਂ ਤਾਂ ਜਾਣ ਕੇ ਥਾਲ ਭਰ ਕੇ ਲਿਆਉਂਦੀਆਂ ਹੁੰਦੀਆਂ ਨੇ, ਪਰ ਮੈਂ ਚਾਹੁੰਦੀ ਹਾਂ ਵੀ ਆਪਣੀਆਂ ਜਿਹੜੀਆਂ ਮਿਠਾਈਆਂ ਨੇ ਨਾ ਉਹ ਵੱਖ ਵੱਖ ਪ੍ਰਕਾਰ ਦੀਆਂ ਹੋਣ। ਫਿਰ ਤੂੰ ਐਂ ਕਰ, ਮੈਨੂੰ ਲਿਸਟ ਬਣਾ ਕੇ ਦੇ ਦੇ ਮਹਿੰਗੀਆਂ ਮਹਿੰਗੀਆਂ ਮਠਿਆਈਆਂ ਦੀ, ਉਹ ਲਿਆ ਦੇਣਾ, ਗੱਲ ਕੀ ਟੌਰ ਬਣ ਜੂਗੀ ਆਪਣੀ। ਆਪਾਂ ਟੌਰੀ ਬਣਾਉਣੀ ਹੈ ਜੀ। ਬਸ ਠੀਕ ਹੈ, ਤੇ ਨਾਲੇ ਮੇਰੀ ਗੱਲ ਸੁਣੋ, ਜੇ ਕੁੜੀ ਨੇ ਮਠਾਈ ਖਾਣੀ ਹੋਵੇ ਨਾ ਘਰੇ ਬੈਠ ਕੇ ਖਵਾ ਦਿਓ, ਐਵੇਂ ਉੱਥੇ ਗਰੀਬਾਂ ਦੇ ਘਰੇ ਵੰਡਿਆ ਆਊਗੀ ਜਾ ਕੇ। ਉਹ ਕੋਈ ਨਾ, ਉਹਨੂੰ ਆਪਾਂ ਹੁਣ ਤੋਂ ਸਮਝਾਉਣ ਲੱਗਾਂਗੇ ਤਾਂ ਜਦੋਂ ਉਹਨੂੰ ਵੱਡੀ ਹੋਊਗੀ ਆਪੇ ਸਮਝ ਜੂਗੀ। ਆ ਤਾਂ ਜਾਣ ਦੇ ਘਰੇ, ਹੋ ਆ ਗਈ ਮੈਂ ਲੱਗਦਾ। डैडी देखो मैं टफी नूं घुमा के लियाई सी। घुमा लिया मेरा पुत, चल कोई नी, आए दस किवें लग्या टफी तेनूं? बहुत वधिया, बहुत वधिया। चल इधर मम्मी नाल गल सुन। मेरी गल सुन, अपने टफी नूं लैके सामने घर वाले तां नहीं गई? ना, पिंदर तां नहीं मिली? मिली सी मम्मी, ओह टॉफी दे गंदे हाथ लांदी सी, फिर मैं उस तो खोल आई। आ देख लो जी, मैं कहा सी ना जवाकड़ी नूं उहनां दे घरे जाण ना दिओ। चल कोई ना पुत, हुण अग्गे तों ध्यान रखी ठीक है, उहनां दे घरे नहीं जाणा बस आपां, तूं अपनी डॉगी नाल घरे घरे खेडणा, तूं सारा दिन करदा हुंदा सी ना डॉगी लै के आउणा डॉगी लै के आउणा, अज देख लै मैं तेरी इह वी ख्वाहिश पूरी करती। तूं ऐ दस मिठाई खाणी है? खानी नी, जद भी खानी हुई ना घरे बह के खाई, चंगा पुत? ओ गरीबां दे घरे ना जाई भुख्यां दे। अरे गल सुन पुत, अज दिवाली है, मैं तेनू बहुत सारे पटाके लिया के दूंगा, घरे रही ठीक है, तो सारे नू दस दे भी मेरा डैडी इन्हें सारे पटाके लेके आऊगा, आपां किसे नू नहीं देने, अपने बार च चलावांगे ठीक है। तू टफी नू इत्थे छड्ड जा, बाहर जाके रौला पा दे, मेरा डैडी पटाके लिया, मेरा डैडी पटाके लिया ठीक है, जा भज जा, भज भज रौला पा जा, भग जा भग जा। एक वीक मेरे डैडी ने पटाके ले आऊगा, फिर की हो गया मेरा भी आऊगा। तेरे डैडी को तो पैसे नहीं है गे, फिर की हो गया, जिन्ना दे घर मेरे डैडी काम करदा हूं इतने पैसे हैं गे, सी पटाके ले आवांगे। एक वीक गप्पनी, एक वीक तेरे डैडी को नु केड़ा इतने पैसे मिल देने गे, छड़ता इतने पैसे ने, अस तो पटाके ले भी आए, अनार बम्ब अस्तबाजी है चक्करियां अपना डोगी दिखा दे। दादी, इन्हां नूं मेरा डॉगी दिखा दे। नहीं पुत, इन्हां नाल ना तुर लिया कर गरीबां आया नाल, सुन की गल, तू इत्थे बैठ मेरे कोल, नाले डॉगी इन्हां वास्ते नहीं तेरे वास्ते लेके आया तेरा डैडी, जा नहीं एवें तुरियां फिरदी रहनी हो, घर घर जे भग जाओ कि मेरे रेते च लबेड़ गए, भग जाओ अपने घर नूं, जाओ सड़े बुसे रहिंदे ने, तू इन्ना छाणा पुत्त है मेरा, है ना, तेनू गुंदा कर देंदे ने, उन्हां नाल रलिया कर।
ਚੁੰਗਾ ਮੰਮੀ ਮੰਮੀ ਮੈਨੂੰ ਪਟਾਕੇ ਲਿਆ ਦੋ ਨਾ ਪੁੱਤ ਪਟਾਕੇ ਥੋੜੀ ਵਜਾਉਂਦੇ ਹੁੰਦੇ ਨੇ ਅੱਖ 'ਚ ਬਹਿ ਜਾਣਗੇ ਕਿਉਂ ਨਹੀਂ ਵਜਾਉਂਦੇ ਹੁੰਦੇ ਉਹ ਸ਼ਾਗਨ ਹੋਰਾਂ ਨੂੰ ਇੰਨੇ ਲਿਆ ਰੱਖੇ ਨੇ ਨਾ ਪੁੱਤ ਉਹ ਤਾਂ ਕਮਲੇ ਨੇ ਜਵਾਕ ਨਾਲੇ ਛੋਟੇ ਪਟਾਕੇ ਨਹੀਂ ਵਜਾਉਂਦੇ ਹੁੰਦੇ ਤੈਨੂੰ ਕਿਹਨੇ ਰੀਸ ਲਾਤੀ ਐਵੇਂ ਉਹ ਅੱਡ ਰੀਸਾਂ ਲਾਉਣ ਨੂੰ ਰਹਿੰਦੀਆਂ ਨੇ ਮੈਨੂੰ ਨਹੀਂ ਪਤਾ ਮੈਨੂੰ ਤਾਂ ਪਟਾਕੇ ਦਵਾਓ ਕੋਈ ਨਾ ਪੁੱਤ ਦਵਾ ਦਾਂਗੇ ਤੂੰ ਜਾ ਅੰਦਰ ਆ ਜਾ ਭਗਵਾਨ ਨੇ ਸੋਚਿਆ ਤਾਂ ਅਸੀਂ ਵੀ ਰੋਟੀ ਖਾ ਕੇ ਹੁਣ ਆਰਾਮ ਕਰ ਲਾਂਗੇ ਛੁੱਟੀ ਹੋਈ ਆ ਘੰਟਾ ਤਾਂ ਕਿਹੜੀ ਆਰਾਮ ਕਰਨਾ ਪਊ ਆ ਜੱਬ ਖਾਨਾ ਇਹ ਪਵਾ ਕੇ ਲਿਆਉਣਾ ਪਊ ਮੈਂ ਤਾਂ ਇਹੀ ਰਾਹਾਂ 'ਚ ਤੁਰਿਆ ਫਿਰੂੰ ਸਿਆਪਾ ਦੀ ਜਾਨ ਨੂੰ ਉਹੀ ਤਾਂ ਗੱਲ ਹੈ ਉਹ ਕਿਸੇ ਨੇ ਕਿਹਾ ਕਿ ਗਰੀਬ ਦੇ ਤਾਂ ਕੰਨੀ ਤੇ ਚੜਦੀ ਹੁੰਦੀ ਆ ਉਹ ਹੋਰ ਕੀ ਕਸਰ ਹੈ ਹੁਣ ਐਵੇਂ ਐਵੇਂ 150 ਰੁਪਇਆ ਦਿਹਾੜੀ ਬਣਨੀ ਸੀ ਆ ਮਿਸਤਰੀ ਲੈ ਲੂ ਮੈਨੂੰ ਲੱਗਦਾ ਬਾਹਾਂ ਵੀ ਸ਼ਾਇਦ ਹੋਰ ਹੀ ਪਾਉਣਾ ਪੈ ਜੇ ਉਹਨੂੰ ਹੋਰ ਮੈਂ ਤਾਂ ਮੈਂ ਸੋਚਦੀ ਸੀ ਚੱਲ ਚੱਲ ਤੂੰ ਐਂ ਕਰ ਰੋਟੀ ਤੇ ਧਰ ਚਟਣੀ ਮੈਂ ਚਟਣੀ ਖਾ ਰੋਟੀ ਖਾ ਕੇ ਜਾਵਾਂ ਕਰਾ ਕੇ ਲਿਆਵਾਂ ਲੋਟ ਛੁੱਟੀ ਤੋਂ ਪਹਿਲਾਂ ਲੈ ਦੇਖ ਲੈ ਕਿਹੜੇ ਬੇੜਿਆਂ ਦਾ ਗਿਆ ਹੈ ਮੁੜ ਕੇ ਨਹੀਂ ਆਇਆ ਹੈਗਾ ਐਂ ਨਹੀਂ ਵੀ ਚੱਲ 2 ਘੰਟੇ ਲਾ ਲਾਂਗੇ ਹੋਰ ਕੰਮ ਧੰਦਾ ਹੋ ਜੂ ਪ੍ਰੀਤ ਨੀ ਪ੍ਰੀਤ ਹਾਂਜੀ ਮੰਮੀ ਕੀ ਕਰਦੀ ਹੈ ਤੂੰ ਕੁਛ ਨਹੀਂ ਕਰਦੀ ਦੇਖੀ ਮੈਂ ਤਾਂ ਤੇਰੇ ਪਿਓ ਨੂੰ ਡੀਕੀ ਜਾਂਦੀ ਤੀ ਕਾਦਾ ਗਿਆ ਉਹ ਕਹੀ ਦਾ ਬਾਹਾਂ ਜਾਂ ਪਵਾਉਣ ਅਤੇ ਮਹਾਂ ਲੈ 2 ਘੰਟੇ ਲਾ ਆਉਂਦੇ ਹੈ 2 ਪੈਸੇ ਬਣਨਗੇ ਹੁਣ ਤੱਕ ਨਹੀਂ ਆਇਆ ਹੈਗਾ ਦੱਸ ਕੀ ਕਰਾਂ ਕੋਈ ਨਾ ਮੰਮੀ ਉੱਦਾਂ ਹੀ ਹੋਣਾ ਉਹ ਠੀਕ ਨਹੀਂ ਹੋਇਆ ਹੋਣਾ ਬਾਹਾਂ ਅੱਜ ਤੱਕ ਤਾਂ ਨਹੀਂ ਆਇਆ ਨਹੀਂ ਕਾਹਨੂੰ ਗੱਲਾਂ ਦਾ ਗੱਲ ਡੂ ਹੈ ਐਂ ਨਹੀਂ ਪਤਾ ਕਿਤੇ ਖੜ ਕੇ ਗੱਲਾਂ ਮਾਰਨ ਲੱਗ ਗਿਆ ਹੋਵੇ ਚਲੋ ਐਂ ਕਰੋ ਤੁਸੀਂ ਵਗ ਜਾਓ ਫਿਰ ਜਦੋਂ ਆਇਆ ਫਿਰ ਮੈਂ ਭੇਜ ਦੂੰਗੀ ਉਹਨੂੰ ਹਾਂ ਫਿਰ ਤੂੰ ਦੱਸ ਦੀ ਐਂ ਕਹਿੰਦੀ ਮੇਰੀ ਮਾਂ ਤਾਂ ਵਗ ਗਈ ਤੂੰ ਵਗ ਜਾ ਚੰਗਾ ਚੱਲ ਅਸੀਂ ਕਰਦੇ ਹਾਂ ਪੁੱਤ ਤੂੰ ਵੀ ਘਰੇ ਨਿਸ਼ਾਨ ਨਾਲ ਕਰ ਲਈ ਕੰਮ ਧੰਦਾ ਜਿਹੜਾ ਹੈਗਾ ਚੰਗਾ ਓਹੋ ਆ ਪੈਂਚਰ ਹੋ ਗਿਆ ਯਾਰ ਕੀ ਕਰੂ ਯਾਰ ਜਦੋਂ ਰੱਬ ਬੁਲਾਉਂਦਾ ਨਾ ਬਦਲੇ ਗਿਣ ਗਿਣ ਕੇ ਲੈਂਦਾ ਪ੍ਰੀਤ ਓ ਪ੍ਰੀਤ ਪ੍ਰੀਤ ਓ ਪ੍ਰੀਤ ਹਾਂਜੀ ਕਿਵੇਂ ਵਧੀਆ ਤੁਸੀਂ ਦੱਸੋ ਕਿਵੇਂ ਰਿਹਾ ਕੰਮ ਅੱਜ ਠੀਕ ਸੀ ਯਾਰ ਕੰਮ ਤਾਂ ਚਾਚੇ ਨੂੰ ਕਿਹਾ ਸੀ ਪੈਸਿਆਂ ਨੂੰ ਉਹ ਕਹਿੰਦਾ ਬਾਣੀ ਇੰਨੇ ਨਹੀਂ ਦਿੱਤੇ ਕਹਿੰਦਾ ਹੱਥਣੇ ਜਾ ਕੇ ਆਉਂ ਅੱਜ ਫਿਰ ਨਹੀਂ ਦਿੱਤੇ ਪੈਸੇ ਕੋਈ ਹੋਰ ਯਾਰ ਮੈਂ ਕਿਹਾ ਚਾਚਾ ਅੱਜ ਦਾ ਤਿਉਹਾਰ ਦਾ ਦਿਨ ਸੀ ਕਮਾਲ ਦੀ ਗੱਲ ਹੋਈ ਪਈ ਆ ਹੁਣ ਆਪਾਂ ਕੀ ਕਰਾਂਗੇ ਹੱਥ 'ਚ 1 ਰੁਪਈਆ ਨਹੀਂ ਹੈਗਾ ਅਤੇ ਅੱਜ ਦੀਵਾਲੀ ਆ ਮਾੜਾ ਮੋਟਾ ਆਪ ਨੂੰ ਵੀ ਆਉਣਾ ਚਾਹੀਦਾ ਵੀ ਘਰੇ 100 ਲੋੜ ਹੁੰਦੀ ਆ ਵੀ ਹੁਣ ਜੇ ਕੰਮ ਕਰਦਾ ਪੈਸੇ ਤਾਂ ਦੇ ਦਿਓ ਦੱਸ ਬੇਬੇ ਬਾਪੂ ਆਏ ਸੀ ਦੁਪਹਿਰੇ ਆਏ ਸੀ ਵਿਚਾਰੇ ਮੈਨੂੰ ਤਾਂ ਆਪ ਸੱਚੀ ਉਹਨਾਂ 'ਤੇ ਨਾ ਬੜਾ ਤਰਸ ਆਉਂਦਾ ਵੇਖ ਕੇ ਵੀ ਉਹਨਾਂ ਦੀ ਕੰਮ ਕਰਨ ਦੀ ਉਮਰ ਹੈ ਤੁਹਾਨੂੰ ਪਤਾ ਕਿੰਨਾ ਕੰਮ ਹੁੰਦਾ ਦੁਪਹਿਰੇ ਨਾਲੇ ਉਹਨਾਂ ਦੇ ਹੱਡ ਗੋਡੇ ਕਿੱਥੇ ਚੱਲਦੇ ਨੇ ਹੁਣ ਵੀ ਉਹ ਬੱਠਲ ਚੱਕ ਸਕਣ ਯਾਰ ਕੀ ਕਰਾਂ ਸੌਂ ਲੱਗੇ ਕਈ ਵਾਰੀ ਤਾਂ ਜਦੋਂ ਸੜਕ ਉਦੋਂ ਦੀ ਲੰਘਦਾ ਨਾ ਕੰਮ ਕਰਦੇ ਦੇਖਦਾ ਸੌਂ ਲੱਗੇ ਕਲੇਜਾ ਪਾੜਦਾ ਪਰ ਕੀ ਕਰਾਂ ਚਲੋ ਕੋਈ ਨਾ ਤੁਹਾਨੂੰ ਪਤਾ ਆਪਣੀ ਕਿਸਮਤ ਇਹੀ ਜੀ ਆ ਹੁਣ ਜਿਹੜਾ ਕੁਛ ਲਿਖਿਆ ਉਹ ਤਾਂ ਜ਼ਿੰਦਗੀ ਕੱਟਣੀ ਪਊਗੀ ਮੈਂ ਤਾਂ ਕਹਿੰਦੀ ਸੀ ਉਹ ਜਵਾਕੜੀ ਨਾ ਮੇਰੇ ਕੋਲ ਰੋਈ ਜਾਂਦੀ ਸੀ ਕਹਿੰਦੀ ਮੰਮੀ ਡੈਡੀ ਨੂੰ ਕਹਿੰਦੇ ਪਟਾਕੇ ਦਵਾ ਦਿਓ ਮੈਂ ਕਿਹਾ ਪੁੱਤ ਕਿੱਥੋਂ ਦਵਾਈਏ ਤੈਨੂੰ ਪਟਾਕੇ ਯਾਰ ਕਹਿੰਦਾ ਤਾਂ ਹੈਗਾ ਚਾਚਾ ਵੀ ਹੱਥਣ ਤੱਕ ਲਿਆ ਦੂੰ ਪੈਸੇ ਹੱਥ ਨੂੰ ਆਪਾਂ ਹੁਣ ਗੋਲੀ ਮਾਰਨੀ ਹੱਥ ਨੂੰ ਆਪਾਂ ਕੀ ਕਰਾਉਣੇ ਨੇ ਪੈਸੇ ਦਿਨ ਤਾਂ ਸਾਰਾ ਲੰਘ ਗਿਆ ਅਤੇ ਨਾਲੇ ਪਹਿਲਾਂ ਤਾਂ ਮੈਂ ਵੀ ਸੂਟ ਸਾਟ ਸੀਮ ਦਿੰਦੀ ਹੁੰਦੀ ਸੀਗੀ ਐਤਕੀ ਤਾਂ ਮੇਰੇ ਕੋਲ ਵੀ ਕੋਈ ਸੂਟ ਨਹੀਂ ਆਇਆ ਜਿਹੜਾ ਇੱਕ ਆਇਆ ਸੀ ਉਹਦੀ ਜਵਾਕੜੀ ਦੀ ਫੀਸ ਭਰਤੀ ਸੀਗੀ ਆਪਾਂ ਕੋਈ ਸੂਟ ਨਹੀਂ ਆਇਆ ਹਾਲੇ ਤੱਕ ਕੋਈ ਨਹੀਂ ਆਇਆ ਮੈਂ ਵੀ ਪਤਾ ਕਿੰਨਾ ਸੋਚਿਆ ਸੀਗਾ ਮੈਂ ਕਿਹਾ ਦੀਵਾਲੀ 'ਤੇ ਐਤਕੀ ਨਵਾਂ ਸੂਟ ਪਾਊਂਗੀ ਪਰ ਮੇਰੇ ਕਰਮਾਂ 'ਚ ਕਿੱਥੇ ਆ ਸਹੀ ਗੱਲ ਹੈ ਗਰੀਬਾਂ ਦੀ ਕੋਈ ਦੀਵਾਲੀ ਨਹੀਂ ਹੁੰਦੀ ਯਾਰ ਤੂੰ ਵੀ ਮੇਰੇ ਨਾਲ ਵਿਆਹ ਕਰਾ ਕੇ ਫਸ ਗਈ ਹੈ ਨਾ ਕਿਉਂ ਫਸ ਗਈ ਐਂ ਨਾ ਕਿਹਾ ਕਰੋ ਰੋਟੀ ਤਾਂ ਆਪਾਂ ਨੂੰ ਖਾਣ ਨੂੰ ਮਿਲਦੀ ਹੈ ਨਾ ਭੁੱਖੇ ਤਾਂ ਨਹੀਂ ਮਰਦੇ ਯਾਰ ਮੈਂ ਤਾਂ ਇਹ ਕਦੇ ਨਹੀਂ ਸੋਚਿਆ ਸੀ ਵੀ ਹਾਂ ਵੀ ਆਹ ਕੁਛ ਹੋ ਜੂਗਾ ਹੋਣ ਲੱਗੇ ਰੱਬ ਵਾਦ ਹੀ ਪੈ ਗਿਆ
चलो कहते होंगे है ना भी कदे भी दिन ओह नहीं रेंदे कदे ना कदे तो अपने चंगे दिन आने रहा खूंद साइकिल का टायर पेंचर हो गया उधरों बापू आए थे दोपहरे ऐदा कहीं दा बाहां जा निकलया पिया सी ओ बेचारे पता नहीं जेडे बनाए सी 100 रुपए ओते लाए यार तेनू पता है बापू इक आपां नू कह के नहीं सुणांदा पर मैं बाणे वारी देखिया बापू दे मुंह ते बस इक ओह कह के नहीं सुणा सकदे पर मरन चो कसर कोई नहीं हैगी आपां की करिए जी आपणा की जी करदा है भी उहनां तों इस उम्र च कम करवाईए हुण अपनी भी मजबूरी आ थोनू पता मैं भी काम लभदी फिरदी हाँ भी जे मैनू कितें मिल जाए तो 4000 रुपये आ जाया करूँगा पर कित्थे हाँ नाले सच कल हथने अर्श का फोन आ रहा सी की कहना सी कहना की सी आउण नू कहंदे सी कहंदे थोड़े कोले आउणा फिर आए नहीं नाले मैं मना करता सी क्यों तू क्यों जवाब देता देना ही सी जवाब खवाउंदी की उन्हां नू घरे जहर खाण नू तां पैसे नहीं हैगे बेइज्जती करवाउणी सी चल कोई ना यार डैडी डैडी मम्मी कहंदी सी पटाके लियाऊंगी तुसी लियाए पुत पटाके मैं तेनू अथने लिया के दूंगा चंगा मेरा पुत अथने लिया दूंगा पुत हले मैं मंडी नहीं गया चंगा हाँ तू खेड ले मेरा पुत चंगा अथने नाले तेनू कुछ खाण नू लिया के दूंगा ठीक है डैडी मैं उन्हां नू दस ना पुत उन्हां नू नहीं दसना किसी कोले कोई रौला नहीं पाउणा चंगा अथने मैं तेनू लिया के दूंगा कुछ खाण नू ठीक है हुण तू खेड ले मेरा पुत यार जवाकां दे मूंह कणी देख के ना ਮੈਨੂੰ ਆਪ ਨੂੰ ਸ਼ਰਮ ਆਉਣ ਲੱਗ ਜਾਂਦੀ ਹੈ ਸਹੀ ਗੱਲ ਹੈ ਜੀ ਆਪਣੀ ਤਾਂ ਜਿਹੜੀ ਲੰਘ ਹੀ ਲੰਘ ਗਈ ਹੁਣ ਆਪਣੀ ਜਵਾਕੜੀ ਦਾ ਕੀ ਕਸੂਰ ਆ ਇਹਦਾ ਵੀ ਤਾਂ ਜੀ ਕਰਦਾ ਹੋਣਾ ਹੋਰ ਜੋ ਅੱਖਾਂ ਨੂੰ ਵੇਖਦੀ ਆ ਪਟਾਕੇ ਚਲਾਉਂਦੇ ਨੇ ਖਾਂਦੇ ਪੀਂਦੇ ਨੇ ਵੀ ਮੈਂ ਵੀ ਖਾਵਾਂ ਪੀਵਾਂ ਅਤੇ ਪਟਾਕੇ ਵਜਾਵਾਂ ਪਰ ਆਪਾਂ ਵੀ ਕੀ ਕਰ ਸਕਦੇ ਹਾਂ ਜੀ ਤਾਂ ਯਾਰ ਤੇਰਾ ਵੀ ਕਰਦਾ ਹੋਣਾ ਪਤਾ ਨਹੀਂ ਇਹੋ ਜਿਹੇ ਕਿਹੜੇ ਮਾੜੇ ਕਰਮ ਲਿਖਤੇ ਰੱਬ ਨੇ ਕੋਈ ਨਾ ਜੀ ਮੈਂ ਤਾਂ ਦਿਲ 'ਚ ਵੀ ਦੱਬ ਲੂੰਗੀ ਹੁਣ ਜਵਾਕੜੀ ਦੀਆਂ ਥੋੜ੍ਹੀ ਦੱਬ ਕੇ ਰੱਖਣੀ ਆਪਾਂ ਚੱਲ ਕੋਈ ਨਾ ਤੂੰ ਟੈਨਸ਼ਨ ਨਾ ਲੈ ਕਰੂੰਗਾ ਕੋਈ ਨਾ ਕੋਈ ਹਿੱਲਾ ਕੁਛ ਨਾ ਕੁਛ ਤਾਂ ਸ਼ਾਮ ਨੂੰ ਲੈ ਕੇ ਆਊਂਗਾ ਬੇਬੇ ਬਾਪੂ ਵੀ ਵਿਚਾਰੇ ਆਸ ਕਰਦੇ ਹੀ ਹੁਣੇ ਨਾਲੇ ਹੱਸਦੀ ਰਿਹਾ ਕਰ ਦੁੱਖ ਤਕਲੀਫਾਂ ਦਾ ਹਿੱਸਾ ਨੇ ਜ਼ਿੰਦਗੀ ਦੀਆਂ ਲੈ ਭੈਣ ਤਾਂ ਖੜੀ ਆ ਇਹਨਾਂ ਕਰਦੀਆਂ ਗੱਲ ਨੀ ਭੈਣੇ ਲਵਪ੍ਰੀਤ ਕੀ ਹਾਲ ਹੈ ਓ ਅੱਛਾ ਅੱਛਾ ਪ੍ਰੀਤ ਕਿਵੇਂ ਆ ਠੀਕ ਹੈ ਹਾਂ ਠੀਕ ਆ ਮੈਂ ਤਾਂ ਨਾ ਤੇਰੇ ਕੋਲ ਕੰਮ ਆਈ ਸੀ ਇੱਕ ਛੋਟਾ ਜਿਹਾ ਚੱਲ ਕੋਈ ਨਾ ਗਵਾਂਢੀ ਤਾਂ ਕੰਮ ਆਉਂਦਾ ਹੀ ਹੈ ਕੰਮ ਤਾਂ ਤੂੰ ਬਾਅਦ 'ਚ ਦੱਸੀ ਤੂੰ ਤਿਆਰ ਨਹੀਂ ਹੋਈ ਹਾਲੇ ਤੱਕ ਲੈ ਦੱਸ 5 ਵੱਜਣ ਵਾਲੇ ਨੇ ਤੂੰ ਦੀਵੇ ਲਾਉਣ ਨਹੀਂ ਜਾਣਾ ਪਿੰਡ 'ਚ ਅਸੀਂ ਤਾਂ ਵੈਸੇ ਗੱਡੀ 'ਤੇ ਜਾਵਾਂਗੇ ਜੇ ਤੂੰ ਜਾਣਾ ਹੋਇਆ ਤਾਂ ਵਗ ਜੀ ਪਰ ਹਾਂ ਕੱਪੜੇ ਨਵੇਂ ਜੇ ਪਾ ਲਈ ਕਿਉਂਕਿ ਗੱਡੀ ਨਾ ਹਾਲੇ ਸਾਡੀ ਨਵੀਂ ਆ ਭੈਣੇ ਕਿਉਂ ਮਜ਼ਾਕ ਉਡਾਉਂਦੀ ਹਾਂ ਤੈਨੂੰ ਪਤਾ ਤਾਂ ਹੁੰਦਾ ਵੀ ਹਰੇਕ ਵਾਰ ਮੈਂ ਕਿੰਨੇ ਕੁ ਸੂਟ ਪਾਉਂਦੀ ਹਾਂ ਲੈ ਇਹਦੇ 'ਚ ਮਜ਼ਾਕ ਉਡਾਉਣ ਵਾਲੀ ਭਲਾ ਕਿਹੜੀ ਗੱਲ ਆ ਮੈਂ ਤਾਂ ਸੁੱਤੇ ਸਵਾ ਗੱਲ ਕੀਤੀ ਹੈ ਨਾਲੇ ਕੋਈ ਇੰਨਾ ਵੀ ਗਰੀਬ ਨਹੀਂ ਹੁੰਦਾ ਵੀ ਉਹਦੇ ਕੋਲ ਨਵਾਂ ਸੂਟ ਨਾ ਹੋਵੇ ਪਿਛਲੇ ਸਾਲ ਵਾਲੀ ਪਾ ਲੈ ਘੱਟੋ ਘੱਟ ਮੈਨੂੰ ਉਹ ਤਾਂ ਪਤਾ ਵੀ ਨਵੇਂ ਦਾ ਤੁਸੀਂ ਸਮਾ ਨਹੀਂ ਸਕਦੇ ਹੈਗੇ ਕਿ ਨਹੀਂ ਚੱਲ ਕੋਈ ਨਾ ਭੈਣੇ ਸੂਟ ਤਾਂ ਮੈਂ ਪਾ ਲੂੰਗੀ ਤੇ ਮੈਂ ਤਾਂ ਇਹ ਕਹਿੰਦੀ ਸੀ ਵੀ ਬਾਈ ਨੇ ਤੁਹਾਡੀ ਕੁੜੀ ਖਾਤਰ ਪਟਾਕੇ ਪਟੂਕੇ ਲਿਆਂਦੇ ਕਹਿਣਾ ਪਟਾਕੇ ਲੈ ਦੱਸ ਤੈਨੂੰ ਹਾਲੇ ਤੱਕ ਪਤਾ ਹੀ ਨਹੀਂ ਅਸੀਂ ਤਾਂ ਉਦੋਂ ਦੁਸਹਿਰਾ ਵੀ ਨਹੀਂ ਸੀ ਆਉਣ ਦਿੱਤਾ ਬੋਰੀ ਲੈ ਕੇ ਆਇਆ ਸੀ ਤੇਰਾ ਬਾਈ ਪੂਰੀ ਪਟਾਕਿਆਂ ਦੀ ਭਰ ਕੇ ਸਾਡੀ ਕੁੜੀ ਨੇ ਮੈਂ ਮੇਰੀ ਮੰਮੀ ਨੇ ਤੇ ਮੇਰੇ ਘਰ ਵਾਲੇ ਨੇ ਚਲਾ ਚਲਾ ਕੇ ਢੇਰ ਲਾਤਾ ਮਠਾਈਆਂ ਵੀ ਇੱਦਾਂ ਖਾਲੀ ਕਰਤੀਆਂ ਵੈਸੇ ਬੋਰੀ 'ਚ ਥੋੜ੍ਹੇ ਜਿਹੇ ਪਟਾਕੇ ਪਏ ਆ ਮੇਰੀ ਕੁੜੀ ਕਹਿੰਦੀ ਸੀਗੀ ਮੰਮਾ ਪਟਾਕੇ ਘੱਟ ਨੇ ਫਿਰ ਮੈਂ ਇਹਨਾਂ ਨੂੰ ਕਹਿਤਾ ਮੈਂ ਕਿਹਾ ਜੀ ਜਵਾਕੜੀ ਨੂੰ 2-4 ਪਟਾਕੇ ਹੋਰ ਲਿਆ ਦਿਓ ਕਿ ਵਾਧੂ ਪੈਸੇ ਨੇ ਸਾਡੇ ਕੋਲ ਨਾਲੇ ਤੁਹਾਨੂੰ ਪਤਾ ਹੀ ਆ ਜੀ ਦੀਵਾਲੀ ਤਾਂ ਪਟਾਕਿਆਂ ਤੋਂ ਬਿਨਾਂ ਹੈ ਹੀ ਨਹੀਂ ਜਿਵੇਂ ਖਾਲੀ ਆ ਨਾ ਸਹੀ ਗੱਲ ਹੈ ਭੈਣੇ ਮੈਂ ਵੀ ਤਾਂ ਹੀ ਆਈ ਸੀ ਤੇਰੇ ਕੋਲ ਤੈਨੂੰ ਪਤਾ ਤਾਂ ਹੈਗਾ ਜਿੱਥੇ ਤੇਰੇ ਵੀਰਾ ਕੰਮ ਕਰਦਾ ਨਾ ਉਹਨਾਂ ਨੇ ਹਜੇ ਤੱਕ ਪੈਸੇ ਨਹੀਂ ਦਿੱਤੇ ਪਟਾਕੇ ਲਿਆਉਣ ਦੀ ਗੱਲ ਤਾਂ ਦੂਰ ਅਸੀਂ ਤਾਂ ਕੁਛ ਖਾਣ ਨੂੰ ਵੀ ਨਹੀਂ ਲਿਆਂਦਾ ਭੈਣੇ ਮੈਂ ਤਾਂ ਹੀ ਕਹਿੰਦੀ ਸੀ ਤੈਨੂੰ ਵੀ ਭੈਣ ਬਣ ਕੇ ਇੱਕ ਛੋਟਾ ਜਿਹਾ ਡੱਬਾ ਦੇ ਦੀ ਉਹ ਕੁੜੀ ਨਾ ਹਿੰਡ ਕਰੀ ਜਾਂਦੀ ਸੀ ਮੰਮੀ ਪਟਾਕੇ ਲਿਆ ਦੇ ਹੁਣ ਮੈਂ ਜਵਾਕੜੀ ਨੂੰ ਕੀ ਕਹਾਂ ਲੈ ਹੈ ਦੱਸ ਕਮਲੀ
भैने मैं तेन जवाब भला किवें दे सकती हाँ। ले दस है ओ भैया बोरी आ जा जेड़ा भी पसंद है ले जा। तेरी थी मेरी थी मेरी थी तेरी थी अपने जवाकों ने कड़ा कुछ बंडिया होया है आ जा। आ तो भैने रहने दे ये तो मैं लगता बाले वे तो चलने भी नहीं। ले दस फरी दे विच कोई इन्ने महंगे पटाके थोड़ी दिंदा हुंदा है ये तो वह होंगी अपना की कहते होंगे अस्तबाजी बहुत महंगी आती है। आ डब्बा छोटा भैने ऐ कर आही दे दे। डब्बा भावे छोटा बेशक कीमत बहुत वड्डी है इहदी इहदा रेट ओ 575 रुपए का इहदे नाल बहुत वड्डा पटाका हुंदा इहदा तां। आ भैने जिहड़ी छोटी जी डब्बी पई आही दे दे मैं तो जवाकड़ी नूं खेड़े लाउणा। आहा मुर्गा बंब लै दस इहदा नाल जे असीं वी बजा लैने आ। ਮੈਨੂੰ ਲੱਗਦਾ ਸਸਤੇ ਨੇ ਭੈਣੇ ਆ ਵੇਖ ਲਾ। ਨਹੀਂ ਨਹੀਂ ਸਭ ਤੋਂ ਮਹਿੰਗੇ ਤੇ ਇਹੀ ਨੇ ਨਾਲੇ ਮੇਰੀ ਕੁੜੀ ਦੇ ਤਾਂ ਇਹ ਫੇਵਰਿਟ ਨੇ। ਉਹ ਤਾਂ ਉਹਦੀ ਕਹਿ ਦਿੰਦੀ ਹੈ ਮੰਮਾ ਮੇਰੇ ਫੇਵਰਿਟ ਪਟਾਕੇ ਨਾ ਕਿਸੇ ਨੂੰ ਨਾ ਦਿਓ ਹੁਣ ਮੈਂ ਆਪਦੀ ਜਵਾਕੜੀ ਦੀ ਪਸੰਦ ਥੋੜੀ ਕਿਸੇ ਨੂੰ ਦਊਂਗੀ। ਆ ਤਾਂ ਭੈਣੇ ਮੈਨੂੰ ਲੱਗਦਾ ਜਮਾ ਹੀ ਛੋਟੇ ਆ ਇਹ ਦੇ ਦੇ ਤਾਂ ਸਸਤੇ ਹੀ ਹੋਣੇ ਆ। ਜਿੰਨੇ ਛੋਟੇ ਓਨੇ ਹੀ ਖੋਟੇ ਇਹ ਤਾਂ ਬਾ ਕਮਾਲ ਨੇ ਨਾਲੇ ਬੱਚਿਆਂ ਦਾ ਹੱਥ ਵੀ ਨਹੀਂ ਬਹੁਤ ਘੱਟ ਮੱਚਦਾ ਇਹਨਾਂ ਨਾਲ ਐਡੇ ਪਟਾਕੇ ਉਹ ਤਾਂ ਜਵਾਕੜੀ ਕਿਹੜੇ ਵਜਾਊਗੀ ਇਹ ਤਾਂ ਅਸੀਂ ਵਜਾ ਲਾਂਗੇ ਉਹ ਇਹ ਵਜਾਊਗੀ। ਚੱਲ ਭੈਣੇ ਐ ਕਰ ਤੈਨੂੰ ਤਾਂ ਪਤਾ ਹੀ ਆ ਵੀ ਕਿਹੜੇ ਸਸਤੇ ਆ ਕਿਹੜੇ ਛੋਟੇ ਆ ਐ ਕਰ ਉਹ ਦੇ ਦੇ ਮੈਨੂੰ ਦੋ। ਤੂੰ ਐ ਕਰ ਬਗਜ ਖਪਾਈ ਦੀ ਨਾ ਬਾਣੀ ਮੇਰੇ ਤੋਂ ਵੀ ਨਹੀਂ ਹੁੰਦੀ। ਮੈਂ ਤਾਂ ਐ ਸੋਚਦੀ ਸੀ ਦੀਵਾਲੀ ਕਿਹੜਾ ਹੋਣੀ ਲੰਘ ਜੂਗੀ ਰਾਤ ਨੂੰ 12 ਵਜੇ ਤੱਕ ਹੈ ਹਾਲੇ ਦੀਵਾਲੀ ਇੱਕ ਵਾਰ ਸਾਨੂੰ ਨਾ ਸਾਰੇ ਟੱਬਰ ਨੂੰ ਇੰਜੋਏ ਕਰ ਲੈਣ ਦੇ ਪਟਾਕੇ ਪਟੂਕੇ ਬਜਾ ਲੈਣ ਦੇ ਜਿਹੜਾ ਪਟਾਕਾ ਬਚ ਗਿਆ ਮਤਲਬ ਕਿ ਮੇਰੀ ਬੇਟੀ ਨੂੰ ਨਾ ਪਸੰਦ ਹੋਇਆ ਨਾ ਉਹ ਮੈਂ ਤੇਰੇ ਘਰੇ ਜਾ ਕੇ ਦੇ ਆਉਂਗੀ ਠੀਕ ਹੈ। ਤੂੰ ਆਪਦੀ ਕੁੜੀ ਨੂੰ ਜਾਗਦੀ ਰੱਖੀ ਉਹ ਜਵਾਬ ਤਾਂ ਦੇਖ ਮੈਂ ਤੈਨੂੰ ਦਿੰਦੀ ਨਹੀਂ ਦੇਊਂਗੀ ਤਾਂ ਜ਼ਰੂਰ। ਚਲੋ ਠੀਕ ਹੈ ਭੈਣੇ ਕੋਈ ਨਾ ਧੰਨਵਾਦ ਤੇਰਾ। ਠੀਕ ਹੈ ਧੰਨਵਾਦ ਵਾਲੀ ਤਾਂ ਕੋਈ ਗੱਲ ਨਹੀਂ ਗਵਾਂਢੀ ਗਵਾਂਢੀ ਤੇ ਕੰਮ ਆਉਂਦਾ ਹੈ। ਹੋ ਗਈ ਹੁਣ ਠੰਡੀ ਸੀਲੀ ਬੇਇੱਜ਼ਤੀ ਕਰਵਾ ਕੇ ਨਾਲੇ ਮੇਰਾ ਟਾਈਮ ਵੇਸਟ ਕੀਤਾ ਮੂੰਹ ਚੱਕ ਕੇ ਤਾਂ ਐਂ ਆ ਗਈ ਪਟਾਕੇ ਮੰਗਣ ਜਣੋਂ ਦੀ ਅਸੀਂ ਤਿਆਰ ਕਰਦੇ ਹਾਂ ਸਾਡੇ ਫੈਕਟਰੀ ਹੁੰਦੀ ਹੈ ਘਰੇ ਪਟਾਕਿਆਂ ਦੀ ਵੀ ਦੱਸ ਮੇਰੀ ਜਵਾਕੜੀ ਉਈ ਤੁਰੀ ਫਿਰਦੀ ਹੈ ਨੰਗ ਕਿਸੇ ਥਾਂ ਦੇ ਪਰਿਵਾਰ 'ਚ ਚਾਰ ਮੈਂਬਰ ਚਾਰ ਇਨਕਮੇ ਕੋਈ ਚੱਜ ਦਾ ਕੰਮ ਕਰ ਲਓ ਕਿਸੇ ਦੇ ਘਰੇ 2 ਰੁਪਈਏ ਕਮਾ ਲਓ। ਬਾਲੀ ਚਲਾ ਕੇ ਵੀ ਨਾਲੇ ਤਾਂ ਜਵਾਬ ਨਹੀਂ ਦਿੱਤਾ ਅਤੇ ਨਾਲੇ ਗੱਲਾਂ ਨਾਲ ਮੂੰਹ 'ਤੇ ਚਪੇੜ ਮਾਰਿਆ। ਚੱਲ ਕੋਈ ਨਹੀਂ ਗੱਲਾਂ ਵੀ ਪੈਸਿਆਂ ਨਾਲ ਹੀ ਔੜਦੀਆਂ। ਸੋਹਣਾ ਪੁੱਤਰ ਆਉਂਦਾ ਕਦੋਂ ਆ ਉਹ ਵੇਖ ਪਟਾਕੇ ਬਜਾਈ ਤਾਂ ਜਾਂਦੇ ਆ ਉਹ ਉਹਨਾਂ ਨੇ ਬਜਾ ਲਏ ਆਪਾਂ ਬਜਾ ਲਏ ਇੱਕੋ ਹੀ ਗੱਲ ਆ। ਮੰਮੀ ਮੈਂ ਵੀ ਬਜਾਉਣੇ ਨੇ। ਕੋਈ ਗੱਲ ਨਹੀਂ ਆਪਾਂ ਵੀ ਬਜਾਵਾਂਗੇ। ਅੰਮੀ ਅੱਕ ਚ ਪੈ ਗਿਆ। ਛੱਗੂ ਕੀ ਹੋਇਆ ਛੱਗੂ ਅੱਕ ਚ ਚੱਲ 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 ਦੇਖ ਲੈ ਪੁੱਤ ਮੈਂ ਤੈਨੂੰ ਤਾਂ ਹੀ ਨਹੀਂ ਪਟਾਕੇ ਲਿਆ ਕੇ ਦਿੱਤੇ ਜੇ ਤੈਨੂੰ ਮੈਂ ਪਟਾਕੇ ਲਿਆ ਦਿੰਦੀ ਨਾ ਜੇ ਤੇਰੀ ਵੀ ਅੱਖ 'ਚ ਪੈ ਜਾਂਦਾ ਫਿਰ ਮੈਂ ਕੀ ਕਰਦੀ। ਪਟਾਕਿਆਂ ਦੇ ਪੁੱਤ ਬਹੁਤ ਨੁਕਸਾਨ ਹੁੰਦੇ ਨੇ ਇੱਕ ਤਾਂ ਪ੍ਰਦੂਸ਼ਣ ਕਰਦੇ ਨੇ ਤੇ ਦੂਜਾ ਐਂ ਨਹੀਂ ਪਤਾ ਵੀ ਅੱਖ 'ਚ ਵੱਜੇ ਕਿਤੇ ਹੋਰ ਵੱਜੇ ਨੁਕਸਾਨ ਹੁੰਦਾ। ਨਾਲੇ ਤੈਨੂੰ ਪਤਾ ਹੀ ਹੈ ਪੁੱਤ ਇਹ ਤਾਂ ਐਵੇਂ ਫਾਲਤੂ ਦਾ ਖਰਚਾ ਹੁੰਦਾ ਬਾਜ਼ਾਰਾਂ 'ਚ ਮਹਿੰਗੇ ਤੋਂ ਮਹਿੰਗੇ ਪਟਾਕੇ ਪਏ ਨੇ ਨਾਲੇ ਜੇ ਕਿਸੇ ਅੰਗ ਪੈਰ 'ਤੇ ਵੱਜੇ ਅੰਗ ਪੈਰ ਥੋੜ੍ਹੀ ਦੁਬਾਰੇ ਮੰਨਦਾ। ਆ ਜਾ ਪੁੱਤ ਤੂੰ ਤਾਂ ਮੇਰਾ ਸਿਆਣਾ ਬੱਚਾ ਆਪਾਂ ਨਹੀਂ ਪਟਾਕੇ ਵਜਾਉਂਦੇ ਠੀਕ ਆ ਤੇਰੇ ਡੈਡੀ ਵੀ ਆਉਣ ਵਾਲਾ ਹੋਣਾ ਆ ਜਾ ਘਰੇ ਚੱਲੀਏ।